आजाद कश्मीर आ रहे हैं, इसी चुने लबे जी पहला नादा जी सरदार मोहम्मद इब्राहिम खान, मोहम्मद इब्राहिम खान, तो दुआ नादा जी चौधरी गुलाम अब्बास, त्रिया नादा मीरवाइज यूसुफ शाह, चौथा नादा अली अहमद शाह, पंजा नादा जी सरदार अब्दुल कयूम खान, और मतलब ये कोई 30 आदमी दे टाइम जाया होना, तो इन्होंने बाकायदा तनख्वाह लगी। ये सितंबर नहीं कर दिया, इन्होंने तनख्वाह मुकर्र हुई, और इन्हें क्या गल आया गया कि भाई कानूनी तौर पर अस महाराजा कहीं छड़ी दे सकने, अंदरूनी तौर पर तुस इतने इसके खिलाफ बगावत करा, ए तुस माड़े बाग ने आड़ी गल ने रिड़के आया, और सुनने दिया आड़ी गल बाजार कन्ने एक मस्जिद दिया आई भी थी, आड़ी गल बाजार मस्जिद अग लाई गई, राती अग लाई दे मुड़ी सुबह उनने जुम्मे ने दिन डांडवाई के जी यो मस्जिद के आग गए हिंदू डोगरे लाइए, हे महाराजा जड़ा डोगरे डोगरा आर्मी लाई गई थी, तो बड़े हंगामे हुए। हबीबुर रहमान साहब जावेद अली साहब इन्होंने एक बड़ा करीबी आदमी था मौलाना अब्दुल्ला खान, तो उसके साढ़े पिछले दसने के भाई उस बहुत बड़ा इतजाज किया, उत्थे बड़े लोग इकट्ठे हुए, तो बाद में फिर महाराजा हरि सिंह जो तो सुनिया तो उस बड़ा अफसोस ने इजहार किया, उन्हें यार कड़े हिंदू दे कड़े फौजी दे जिन्हें मस्जिद बनाई, वो फिर आड़ी गला भी आया, उन्हें अच्छी इंक्वायरी कमीशन बढ़ाया, और उस इंक्वायरी कमीशन ने दो बंदे सरकंडा उस वक्त जेड़े जेड़े ने उस कमेटी दे मौलाना अब्दुल्ला खान कफलगढ़ ये पहले मेंबर दे, और दूसरा नहीं पहला मेंबर दिया मौलवी मोहम्मद हुसैन खान, मौलवी मोहम्मद हुसैन खान जिहड़ी उन्होंने पोतरा और पड़ पोतरा दा आईदा अज वो बड़ा नामी ग्रामी आदमी दिया, उन्होंने नाम दिया उन्होंने एम टी बी सी, एम टी बी सी माड़ा इंडिया में थी, श्रीलंका च थी, अमरीका च थी, एम टी बी सी वाला जरा बाग में पिंडी में है, वो अमरीकी शहरी दे उन्हें हेलीकॉप्टर वगैरह रखे ने, इतने भी जहाज दा उत्थे रखे ने, नहीं तो इन्होंने नाम भुल लिया मैं, महमूद उल हक साहब जेडे थे, इन्होंने दादा पड़दादा से मोहम्मद हुसैन इन्होंने पहला मदरसा लिया, ये उन्हें कमेटी रखे, दुआ ने रखे मौलाना अब्दुल्ला खान, तो उन्हें आया कि इंक्वायरी करो कि तुसे ये मस्जिद कुनी आग लाई, इंक्वायरी जड़ी हुई तो सारे अपने बुजुर्ग मेरे वालद ताए बहुत सारे आज आले ताए था, उन्हें आया कि मंगबड़ी जड़ी थी आयाज डोगरा ना पड़ोसी मंगबड़ी ना एक बंदा रब नवाज उसका नाम सा जमत कर रहे हैं उसे लाया, उन्हें उठी अच्छी आग लाई, वो बकायदा तफ्तीश रिपोर्ट आई आग लाई था, उसको पूछा गया नहीं पार सुकोट एरिया में पूछा गया कि तू आग क्यों लाई था, उन्हें हाँ रावला कोट तू बंदे आ रहे से, तो उन्हें मैं क्या 150 रुपया देता कि तू मस्जिद के आग ला, इस तरह ने उन्हें सिपारा आगे पीछे बहुत सारे और हादसे किए, फिर ऐसे भी हादसा उसे हुए कि टुरली का दो थान का बहुत सारिया जगह आई, तो उसे रात ही मुसलमान ने घरें भरे अच्छी उन्हें गोले शोले सटे, मतलब इल्जाम डोगरा पर गच्छा, लेकिन फिर भी बगावत नहीं हुई, और फिर इस तरह छोटे छोटे तुसे तनवीर अहमद के कुटली वाले जेडे पिछले पाकिस्तानी झंडा उतारने ने जुर्म 9 महीने कैद रहे, तुस उन्हें को एक वीडियो बनाई लिया नंबरदार असलम खान दे थोराट तो नंबरदार असलम खान आखने के 1947 में 4 अक्टूबर साहब है इब्राहिम साहब सरदार इब्राहिम साहब इतने थोराट ही आए, तो अच्छी उन्हें लोके करने गल भाई इकट्ठे करी, उस वक्त आना एक मुकामी लीडर साहब बड़ा मौलाना अब्दुल अजीज थोराट भी, उन्हें कहने वाले कि महाराजा असें बचूला टैक्स लाई आ बकरी टैक्स लाई आ और असें ना जीना मुश्किल हो गया, तो तैयार वास उसके लड़ने तो बोला ना अब्दुल अजीज साहब अवाम इलाके की कट्ठा करी, तो बूटा आई भी था, तो बूटे ऊपर उन्हें कुरान पढ़ा, क्योंकि मुसलमान ना ईमान कुरान पर ध्यान आया ना जो हिंदू ना गीता पढ़ता, तो कुरान पढ़नी का लोग उठे ना उस कुरान बूटे इतना उन्हें कलाए कि तुम उसके आयत करा के लड़ने जी महाराजा कहने, तो अब वो उस वक्त जज्बात दे रही लोगें क्या ऐसे नहीं जो कम कुछ सा इतने ये पता वो कम कुछ सा वो इब्राहिम साहब ने कोई तहरीक न सी, वो कयूम साहब ने कोई तहरीक न सी, वो कम सा लियाकत अली खान वो जीटीसी लियाकत अली खान ने, वो सी ब्रिगेडियर शेर खान ने, वो सी जार्ज किनिंग ने, वो सी इधर पाकिस्तानी फौज ने पंजाब जी ने, अब इन्हें क्या कुड़ी आहा सा इन्हें क्या आहा सा बर्तानिया वाले बर्तानिया पीछे कौन सा अमरीका सा कि महाराजा क्या नाकाम कर रहा था, अब महाराजा ने जरा 11-12 अगस्त 1947 पाकिस्तान का स्टैंडर्ड एग्रीमेंट था, छोटिया बगावत इन्हें करने की कोशिश की थी, जो बगावत नाकाम हुई कुछ नहीं गई, तो फिर इन्हें बड़ा प्लान बनाया, बड़ा प्लान क्या कि अस इतने उबूरी गोरमेंट ऐलान कर रहे इनकलाबी गोरमेंट ऐलान कर रहे हो, इन्हें फिर एक कागजी जी गोरमेंट ने ऐलान किया 4 अक्टूबर 1947 वो सरकारी गजट जिसमें ऐलान आया, वो ऐलान किए तो उस एक नाँ था इब्राहिम साहब ना असली नाँ था, बाकी उसी कोई जुत्ती कारखाना इस तरह के ना कोई ना लभ रहे नहीं,
ਉਹ ਵੀ ਕੋਈ ਕਾਰਗਰ ਨਹੀਂ ਹੈ। ਉਸ ਵਿੱਚ ਮਹਾਰਾਜਾ ਹਰੀ ਸਿੰਘ ਐਕਸ਼ਨ ਕੀਤਾ ਕਿ ਜਿਹੜੀ ਕੋਈ ਰੈਵੋਲੂਸ਼ਨਰੀ ਗੌਰਮੈਂਟ ਬਣੀ ਤਾਂ ਮਾੜੀ ਰਿਆਸਤ ਤੇ ਕਿਸੇ ਬੰਦੇ ਨਾਲ ਇਸ ਕਰਕੇ ਕੋਈ ਤਾਲੁਕ ਨਹੀਂ ਹੈ, ਝੂਠ ਆਈ ਹੋ। ਉਸ ਵਾਰੀ ਕੋਈ ਅਮਲ ਨੇ ਆਹ ਫਰੀਨ ਨੇ 22 ਅਕਤੂਬਰ ਹੈ ਕਿ ਰਿਆਸਤ ਦੀ ਬਗਾਵਤ ਨਹੀਂ ਹੋਣੀ, ਬੜੀ ਕੋਸ਼ਿਸ਼ ਕੀਤੀ 22 ਅਕਤੂਬਰ ਵਾਸਤੇ ਇਹਨੇ ਪਲਾਨ ਕਰੀ ਤਾਂ ਲੋਕੀ ਕਿਹਾ ਬਕਾਇਦਾ ਟ੍ਰੇਨਿੰਗ ਦਿੱਤੀ। 80 ਜਥੇ ਬਣੇ, ਇੱਕ ਜਥੇ ਵਿੱਚ 1,000 ਬੰਦਾ ਲਿਆ, अच्छा 80 80 ਜਥੇ ਬਣੇ ਮੁਖਤਲਿਫ ਟ੍ਰਾਈਬ ਦੇ ਪਠਾਣੇ ਨੇ। ਔਰ ਉਹਨੇ ਕਿਹਾ ਸਿਵਲ ਕੱਪੜੇ ਵਿੱਚ ਰੱਖੀ ਤਾਂ ਉਹਨੇ ਟ੍ਰਾਈ 1,000 ਜਥਾ ਜਿਹੜਾ ਵਾ ਜਥੇ ਉੱਪਰ ਮੈਂ ਜਥਾ ਪਾਕਿਸਤਾਨ ਆਰਮੀ ਨਾਲ ਹਾਜ਼ਰ ਸਰਵਿਸ ਹੈ ਮੇਰਾ ਸਾਫ ਦਿਓ। ਇਹ ਪਾਕਿਸਤਾਨੀ ਡਾਕੂਮੈਂਟਰੀ ਨਜਮ ਸੇਠੀ ਆਖਣਾ, ਏਅਰ ਮਾਰਸ਼ਲ ਅਸਕਰ ਖਾਨ ਆਖਣਾ, ਮੇਜਰ ਜਨਰਲ ਵਜਾਤ ਹੁਸੈਨ ਲਿਖਾ ਨਾ ਦਾ, ਬ੍ਰਿਗੇਡੀਅਰ ਸ਼ੇਰ ਖਾਨ ਲਿਖਾ ਨਾ ਦਾ, ਜਨਰਲ ਕਰਨਲ ਅਕਬਰ ਖਾਨ ਲਿਖਾ ਨਾ ਦਾ, ਔਰ ਬੇਸ਼ੁਮਾਰ ਲੋਕੇ ਲਿਖਾ ਨਾ ਦਾ, ਔਰ ਆਲਮੀ ਬਰਾਦਰੀ ਦੇ ਕਈ ਲੋਕੇ ਲਿਖਾ ਨਾ ਦਾ। ਪੜ੍ਹਨੀ ਲੈਣੀ ਸਰ ਕਿ ਇਹ ਜਿਹੜੇ ਦੇ ਨਾ ਬ੍ਰਿਗੇਡੀਅਰ ਅਕਬਰ ਖਾਨ ਸਾਹਿਬ, ਉਹਨੇ ਆਪਣੀ ਕਿਤਾਬ ਜਿਹੜੀ ਦੀ ਰੇਡਰਸ ਇਨ ਕਸ਼ਮੀਰ, ਉਸ ਵਿੱਚ ਲਿਖਿਆ ਨਾ ਉਹਨੇ ਕਿ ਹਾਊ ਦਾ ਐਂਟਾਇਰ ਆਪਰੇਸ਼ਨ ਵਾਸ ਪਲੈਨਡ ਫੰਡਡ ਐਂਡ ਆਰਮਡ ਬਾਈ ਪਾਕਿਸਤਾਨ। ਸੋ ਇਹ ਇਹਨਾਂ ਨੇ ਆਪਣੇ ਆਰਮੀ ਆਫਿਸਰ ਇਹ ਗੱਲ ਲਿਖੀ ਨਹੀਂ ਜਿਹੜੇ ਕਿ ਉਸ ਲਈ ਕਸ਼ਮੀਰ ਨੇ ਇਸ ਮਸਲੇ 'ਚ ਇਨਵੋਲਵ ਸੇ ਕਿ ਪੂਰਾ ਜਿਹੜਾ ਆਪਰੇਸ਼ਨ ਸੀ ਉਹ ਕਿਸ ਤਰ੍ਹਾਂ ਪਲਾਨ ਹੋਇਆ ਔਰ ਫੰਡ ਕੀਤਾ ਸੀ ਔਰ ਕਿਸ ਤਰ੍ਹਾਂ ਸੇ ਐਮੀਨੇਸ਼ਨ ਪੁੱਜਾਇਆ। ਬਹਾਲ ਇੱਕ ਯੋ ਨਹੀਂ ਤਕਰੀਬਨ ਇਸ ਵਕਤ ਮੇਰੇ ਕੋਲ ਲਿਸਟ ਸੀ ਕਿ ਮੈਂ ਨਵਾਂ ਦੱਸੇ ਕਿ ਫੌਜੀ ਅਫਸਰ ਔਰ ਸਿਵਲ ਜਿਹੜੇ ਐਨਾਲਿਸਟ ਐਨਾਲਾਈਜ਼ ਕਰ ਰਹੇ ਨੇ ਲੋਕੇ ਕਿਹਾ 90 ਦੇ ਕਰੀਬ ਦਾਨਿਸ਼ਵਰ ਔਰ ਸਾਫੀ ਦੇ ਪਾਕਿਸਤਾਨ ਨੇ ਜਿਹੜਾ ਮੈਂ ਰੈਫਰੈਂਸ ਦੇ ਸਕਦਾ। ਮੈਂ ਆਰਟੀਕਲ ਲਿਖਾ ਨਾ ਉਰਦੂ ਵੀ ਤਾਰੇ ਕੋਲ ਸਮਝ ਨਹੀਂ ਆ, ਡਾਕੂਮੈਂਟਰੀ ਬਣਨੀ ਆ, ਅਸੀਂ ਪਰਸੋਂ ਵੀ ਇੱਥੇ ਡਾਕੂਮੈਂਟਰੀ ਦੱਸੀ, ਤੁਸੀਂ ਕਿਹਾ ਵੀ ਭੇਜੀ ਸੀ ਦੁਨੀਆ ਅਪਲੋਡ ਕਰਦੇ ਬਣਾਉਂਦੇ ਹਾਂ। ਉਹ ਪਲਾਨ ਸਾਹ ਦਰਅਸਲ ਅਗਰ ਪਿੱਛਾ ਗੱਛਾ ਤਾਂ ਬਰਤਾਨੀਆ ਦਾ ਪਲਾਨ ਸਾਹ ਔਰ ਅਮਰੀਕਾ ਦਾ ਪਲਾਨ ਸਾਹ ਦਾ, ਅਮਰੀਕਾ ਬਰਤਾਨੀਆ ਦਾ ਅੱਗੇ ਕੁਨ ਸੇ ਉਹਨਾਂ ਨੇ ਮੋਰੇ ਆਲਾ ਕਾਰ ਕੁਨ ਸੇ ਪਾਕਿਸਤਾਨੀ ਸੇ ਲਿਆਕਤ ਅਲੀ ਖਾਨ ਇਹ ਜਨਰਲ ਕਰਨਲ ਉਹਨਾਂ ਨੇ ਅੱਗੇ ਕੁਨ ਸਾ ਇਹ ਕਈਓ ਦਾ ਇਬਰਾਹਿਮ ਦਾ ਗੁਲਾਮ ਅੱਬਾਸ ਜਿਹੜੇ ਲੋਕ ਅੱਜ ਤੱਕ ਕੋਈ ਵਜ਼ੀਰ ਆਜ਼ਮ ਬਣਾਉਣਾ ਹੋਵੇ ਸਦਰ ਬਣਾਉਣਾ ਉਦੋਂ 47 ਤੋਂ 1974 ਹੋਈਏ ਐਬ ਆਸੇ ਨਾ ਜਿਹੜੇ ਲੋਕ ਦੇ ਉਹਨੇ ਯਾਦ ਆਪਣਾ ਟੱਬਰ ਕਬੀਲਾ ਕਰੀ ਉਹ ਪੂਜਾ ਕਰ ਰਹੇ ਬੁੱਧ ਪੂਜਾ ਕਰ ਰਹੇ ਉਹਨਾਂ ਨੇ ਤੇ ਉਹ ਸੱਚ ਨਹੀਂ ਆਖ ਰਹੇ। ਸੱਚ ਕਿਉਂ ਨਹੀਂ ਆਖ ਰਹੇ ਕਿਉਂਕਿ ਜੋ ਅਗਰ ਮੁਸਲਮਾਨ ਆਖ ਰਹੇ ਤਾਂ ਕੁਰਾਨੇ ਪਾਕ ਦੀਆਂ 52 ਜਿਹੜੀਆਂ ਸੂਰਤਾਂ ਹੀ ਆ 52 ਅੱਜ ਤੇ ਵੀ ਹੁਕਮਦਾਰ ਕਿ ਤੁਸੀਂ ਝੂਠ ਨਾ ਆਖਿਆ ਸੱਚ ਗੁਫਤਗੂ ਕਰਾ ਔਰ ਮਾੜੀ ਮਖਲੂਕ ਜਿਹੜੀ ਦੀ ਮਾੜੀ ਜਿਹੜੀ ਅੱਲਾਹ ਆਣਾ ਕਿ ਮਾੜੀ ਮਖਲੂਕ ਜਿਹੜੀ ਦੁਨੀਆ ਵੀ ਤੀ ਪੀਲਾ ਦਾ ਚੂਟੀ ਦੀ ਚਿੜੀ ਦੀ ਕਾਗ ਦਾ ਗਵ ਦੀ ਮਹੀਂ ਦੀ ਇਨਸਾਨ ਦਾ ਕੁੜੀ ਦੀ ਜੰਗੂ ਦਾ ਜਿਹੜਾ ਵੀ ਥਿਆ ਮਾੜੀ ਮਖਲੂਕ ਥੀ ਇਹਨੂੰ ਪਰ ਜ਼ੁਲਮ ਨਾ ਕਰਿਆ ਉਹਨਾਂ ਕਨੇ ਇਨਸਾਫ ਕਰਿਆ ਬਸ ਤੁਸੀਂ ਕਾਮਯਾਬ ਜਾ। ਔਰ ਪਤਾ ਹੈ ਕੁਰਾਨ ਦੇ ਅੰਦਰ ਮੁਸਲਮਾਨ ਕਿ ਅਬ ਖਤਮ ਨਹੀਂ ਹੈ, ਖਾਲੀ ਮੁਸਲਮਾਨ ਜ਼ਿਆਦਾ ਬੰਨੇ ਬਿਲੀਵ ਕਰ ਰਹੇ ਨੇ ਸਾਰੀ ਮਖਲੂਕ ਕਿਆ ਹੁਕਮ ਦਾ ਕਿ ਝੂਠ ਨਾ ਆਖੀਆ ਸੱਚ ਗੁਫਤਗੂ ਕਰਾ ਮਾੜੀ ਮਖਲੂਕ ਕਨੇ ਇਨਸਾਫ ਕਰਿਆ ਔਰ ਹੁਣ ਬਸ ਜ਼ੁਲਮ ਨਾ ਕਰਿਆ ਫਿਰ ਵੀ ਉਹ ਮੁੜੀ ਅਸਲੀ ਗੱਲਾਂ ਤੱਕ ਪਹੁੰਚ ਲੈਣੀ ਕਿ ਜੀ ਨਹੀਂ ਗਾਜ਼ੀ ਏ ਮਿਲਤ ਉਸੇ ਬਗਾਵਤ ਕਰੀਏ ਮੁਜਾਹਿਦੇ ਅਵਲ ਉਸੇ ਬਗਾਵਤ ਕਰੀਏ ਰਾਇਸੁਲ ਅਰਾਰ ਹੈ ਔਰ ਪਤਾ ਨਹੀਂ ਉਸੇ ਬਗਾਵਤ ਕਰੀਏ ਸਾਲਾਰੇ ਜਮਹੂਰੀਅਤ ਉਸੇ ਬਗਾਵਤ ਕਰੀਏ। ਅੱਛਾ ਬਗਾਵਤ ਕੀਤੀ ਸੀ ਆਦਾ ਕੁਆ ਗਈ ਸੋੜੀ ਬਗਾਵਤ ਕੁਆ ਗਈ ਸੋੜੀ ਬਗਾਵਤ ਉਸੇ ਹਾਸਲ ਕਰ ਕੀਤਾ ਸੀ ਚਾ ਤਾਂ ਬਹਰਹਾਲ ਬਗਾਵਤ ਵੀ ਆਸੇ ਇਹਨਾਂ ਕੋਲ ਲਬੜੀ ਥੀ ਨਹੀਂ ਕਿਉਂਕਿ ਬਾਅਦ ਵਿੱਚ ਜਿਸਲਾ ਮਹਾਰਾਜਾ ਹਰੀ ਸਿੰਘ ਦੀ ਰਿਆਸਤ ਦੇ ਖਿਲਾਫ ਬਰਤਾਨਵੀ ਪਲਾਨ ਟੁਰੀ ਦਾ ਗਾ ਪਾਕਿਸਤਾਨ ਕੋਲ ਉਤਰਾ ਟੁਰੀ ਗਾ ਰਾਵਲਾ ਕੋਟ ਹੈ ਰਾਵਲਾ ਕੋਟ ਹੁਣ ਤੁਸੀਂ ਹੇਰਾ ਫੇਰੀ ਦੇਖਾ ਕਿ 22 ਅਕਤੂਬਰ ਹੀ ਰਾਤੀ ਹਮਲਾ ਕਰ ਰਹੇ 80,000 ਕਬਾਇਲੀ 40,000 ਕਬਾਇਲੀ ਪਾਕਿਸਤਾਨੀ ਸਿਵਲ ਫੌਜ ਦੀ ਕਿਆਦਤ ਵਿੱਚ ਹੈ ਅਟਾਬਾਦ ਤੋਂ ਬਣਨਾ ਮੁਜ਼ਫਰਾਬਾਦ ਹੈ ਔਰ ਉੱਥੇ ਅੱਛੀ ਕਤਲੋ ਗਾਰਗਰੀ ਕਰਨਾ 30,000 ਮੁਸਲਮਾਨ ਬਰਾਂ ਆਜ਼ਾਦ 2,20,000 ਹਿੰਦੂ ਸਿੱਖ ਬਣੇ ਦੇ ਔਰ 10,000 ਕਬਾਇਲੀ ਜਿਹੜਾ ਆਜ਼ਾਦ ਉਹ ਬਣਨਾ ਕੁਆਲੇ ਤੋਂ ਬਣਨਾ 10,000 ਬਣਨਾ ਦਾ ਟਾਈ ਢਲਕੋਟ ਤੋਂ ਬਣਨਾ 10,000 ਲੱਛਣ ਪਤਨ ਤੋਂ ਬਣਨਾ 10,000 ਔਲਾਦ ਤੋਂ ਬਣਨਾ ਇੰਨੇ ਰਾਤੀ ਕੱਚੀ ਬੜੇ ਉਹ ਸੁਬਹ ਸਵੇਰਾ ਤੱਕ ਇਹਨੇ ਕੋਈ ਘਰ ਨਹੀਂ ਛੋੜਿਆ ਕੋਈ ਹਿੰਦੂ ਸਿੱਖ ਹਾਂ ਜਿਹੜੇ ਲੋਕ ਕੁਛ ਇਨਫਾਰਮੇਟਿਵ ਸੇ ਜਿਹਨੇ ਕੋਈ ਇਨਫਾਰਮੇਸ਼ਨ ਸੀ ਕਿ ਕਬਾਲੀ ਹੈ ਨੇ ਇਹਦਾ ਉਹ ਉਹਨੇ ਵੀ ਲੁੱਟ ਖੁੱਟ ਕੀਤੀ ਮੁਸਲਮਾਨ ਐਸੀ ਗੱਲ ਨਹੀਂ ਹੈ ਸੱਚ ਗੁਫਤ ਹੋਈ ਹੈ ਜੀ ਲੇਕਿਨ ਇਸ ਨੇ ਆਫ ਐਨੀ ਸ਼ਾਇਦ ਦਿਆ ਕਿ ਮੁਸਲਮਾਨ ਲੋਕ ਵੀ ਮਾਰੇ ਗਏ ਐਸਾ ਚੋ ਤ੍ਰਿਕੋਟ ਮਾਰਿਆ ਗਿਆ ਮੁਸਲਮਾਨ ਦਾ ਬਿਲਕੁਲ ਪੁਲਿਸ ਨਾਲ ਇੰਟੈਲੀਜੈਂਸ ਪੁਲਿਸ ਨਾਲ ਹਾਂ ਪਿਆਰ ਮੁਸਲਮ ਹੈ ਕਿ ਜਿਸਲਾ ਬਚਾਨੇ ਸੇ ਉਸਲਾ ਉਹ ਮਰੇ ਬਾਰਾ ਮੁਲਾਈ ਦੇਖਾ ਮਕਬੂ ਸ਼ੇਰ ਸਾ ਮਰੇ ਸੋ ਮੁਸਲਮਾਨ ਜਿਹੜੇ ਬਚਾਨੇ ਲੈਣ ਸੇ ਗੈਰ ਮੁਸਲਮ ਹੈ ਕਿ ਉਹਨੇ ਵੀ ਜਾਨ ਦਿੱਤੀ ਸੀ ਕੋਈ ਸ਼ੱਕ ਨਹੀਂ ਦਾ ਪੁੰਛ ਪੁੰਛ ਨਹੀਂ ਇੰਟੈਲੀਜੈਂਸ ਸੀ ਡੋਗਰਾ ਇੰਟੈਲੀਜੈਂਸ ਜਿਹੜਾ ਪੁੰਛ ਨਾ ਸੈਕਟਰ ਕਮਾਂਡਰ ਸਾ ਉਹ ਮਰਾਣਾ ਦਾ ਸ਼ਹੀਦ ਵਾਲਾ ਦਾ ਤੁਸੀਂ ਕਿਆ ਲਿਸਟ ਰਹੇ ਹੋ। ਅੱਛਾ ਅਬ ਇਹ ਹਕਾਇਕ ਸੀ
ਤਾਂ ਜਦੋਂ ਰਿਆਸਤ ਉੱਪਰ ਹਮਲਾ ਹੋਣਾ, ਲੁੱਟ ਖਸੁੱਟ, ਦੁਨੀਆ ਨੇ ਕਿਹੜੀ ਕਿਤਾਬ ਦੇ ਅੰਦਰ ਲਿਖਾਣਾ ਉਹਦਾ, ਕਿਹੜੇ ਧਰਮ ਮੇ ਲਿਖਾਣਾ, ਕਿਹੜੇ ਮਜ਼ਹਬ ਮੇ ਲਿਖਾਣਾ ਕਿ ਅਚਾਨਕ ਰਾਤੀ ਉੱਠੀ ਤੇ ਉਸ ਕਿਸੇ ਨੇ ਕਰਿਆ ਪਰ ਹਮਲਾ ਕਰਾ, ਉਸਕੀ ਲੁੱਟਾ, ਉਸਨੀ ਮਾਂ ਭੈਣ ਕਹਿੰਦਾ ਕਿ ਤੁਸ ਉਸਦੀ ਆਬਰੂ ਰਜ਼ੀ ਕਰਾ, ਉਸ ਤੋਂ ਬਾਅਦ ਤੁਸੀਂ ਅਗਲਾ, ਇਹ ਦੁਨੀਆ ਨੇ ਕਿਸੇ ਧਰਮ ਹੀ ਨਹੀਂ ਹੈ ਤੇ ਕੋਈ ਆਜ਼ਾਦੀ ਨਹੀਂ ਆ। ਉਸ ਤੋਂ ਬਾਅਦ ਮਹਾਰਾਜਾ ਹਰੀ ਸਿੰਘ ਕੋਲ ਜੋ ਇਖਤਿਆਰ ਦਾ, ਕੋ ਰਿਆਸਤ ਨਾ ਹੈਡ ਦਾ, ਇਹ ਖਾਸ ਗੱਲ ਦੀ ਆ, ਉਹ ਰਿਆਸਤ ਦਾ ਹੈਡ ਸਾ, ਉਹ ਮਾਲਕ ਤੇ। ਔਰ ਇਹ ਵੀ ਲੋਕ ਯਾਦ ਰੱਖੇ, ਲੋਕ ਹੈਦਰਾਬਾਦ ਦੱਖਣ ਦੀ ਮਿਸਾਲ ਦੀ ਨੇ, ਜੂਨਾਗੜ੍ਹ ਦੀ ਨੇ, ਜਾਂ ਜੋਧਪੁਰ, ਖੈਰਪੁਰ ਦਾ, ਬਾਲਪੁਰ ਦੀ ਨੇ, ਬਾਕੀ ਤਮਾਮ 561 ਰਿਆਸਤਾਂ ਕੋਲ ਆ ਰਿਆਸਤ ਜੰਮੂ ਕਸ਼ਮੀਰ ਰਿਆਸਤ ਜਿਹੜੀ ਸੀ ਉਹ ਡਿਫਰੈਂਟ ਸੀ, ਇਸ ਸਟੋਰੀ ਡਿਫਰੈਂਟ ਹੈ ਕਿਉਂਕਿ ਇਹਨੇ ਜਿਵੇਂ ਦਾ ਪੈਸੇ ਦਿੱਤੇ ਨੇ, ਇਹਨੇ ਲੜਾਈ ਲੜੀ ਦਾ ਮਤਲਬ ਰਿਆਸਤ ਬਣਾਈ ਦੀ। ਐਮ ਜਦੋਂ ਉਸ ਰਿਆਸਤ ਪਰ ਹਮਲਾ ਹੋਣਾ, ਲੋਕ ਮਾਰੇ ਗਏ ਤਾਂ ਮਹਾਰਾਜਾ ਹਰੀ ਸਿੰਘ ਲਾਰਡ ਮੈਂਟ ਬੈਂਟਨ ਕੇ ਖਤ ਲਿਖ ਰਿਹਾ, ਉਸ ਖਤ ਨਾ ਪਹਿਲਾ ਲਫ਼ਜ਼ ਹੀ ਅਦਾ ਕਿ ਮਾੜੀ ਰਿਆਸਤ ਹੀ ਮਿੱਕਿਆ ਐਮਰਜੈਂਸੀ ਪਈ ਗਈ, ਪਾਕਿਸਤਾਨੀ ਫੌਜ ਔਰ ਕਬਾਇਲੀ ਉਸ ਸਰਹੱਦ ਦੀ ਇਲਾਕੇ ਤੋਂ ਹਮਲਾ ਕਰੀਏ, ਗ੍ਰਿਡ ਸਟੇਸ਼ਨ ਸਾੜੀਏ, ਲੋਕੇ ਖਤਮ ਕਰਦੇ ਨੇ ਕਿ ਹੈਲਪ ਚਾਹੀਦੀ। ਲਾਰਡ ਮੈਂਟ ਬੈਂਟਨ ਨੇ ਦੱਸਿਆ ਨਾ ਗੋਰਾ ਜਨਰਲ ਸਾਹਿਬ ਨੇ ਆ ਜੀ ਆਸ ਕੋਈ ਹੈਲਪ ਨਹੀਂ ਦੇ ਰਹੇ, ਇਸ ਗੱਲ ਕਿ ਤੁਹਾਡਾ ਮਾਜਦਾ ਅਸੀਂ ਕੋਈ ਕੁਛ ਹੈ ਨਹੀਂ, ਉਹ ਜਿਹੜਾ ਕਿ ਬਰਤਾਨੀਆ ਦਾ ਮਾਜਦਾ ਤੋਂ ਕਹਿੰਦਾ ਇਤਿਹਾਸ ਆ 1846 ਵੀ ਤਾਂ ਮੈਂ ਲਾਰਡ ਮੈਂਟ ਬੈਂਟਨ ਸਿਸ ਵਾਸਰਾਏ 15 ਅਗਸਤ ਤੋਂ ਪਹਿਲੇ, 15 ਅਗਸਤ ਬਾਅਦ ਆ ਵੀ ਦੱਸਾਂ ਨਾ ਮੈਂ ਗੋਰਾ ਜਨਰਲ ਦੱਸ ਅੱਜ ਮੇਰੇ ਕੋਈ ਇਸ਼ਤਿਹਾਰ ਨਹੀਂ ਹੈ, ਮੈਂ ਕਹਿੰਦਾ ਦੂਆ ਮਾਜਦਾ ਕਰ, ਦੂਆ ਮਾਜਦਾ ਜਿਹੜਾ ਉਹ ਉਹਨਾਂ ਦਾ 26 ਅਕਤੂਬਰ 1947, ਉਸ ਵਿੱਚ ਆਖਦੇ ਕਿ ਤੂੰ ਅਸੇ ਕਰਨੇ ਇੰਸਟਰੂਮੈਂਟ ਐਕਸੈਸ਼ਨ ਡਾਕੂਮੈਂਟ ਸਾਈਨ ਕਰਦਾ, ਜੋ ਉਸ ਕੋਲ ਕਾਨੂੰਨੀ ਆਜ਼ਾਦੀ ਹੀ ਨਾ ਦਿੱਤਾ ਨਾ ਇਖਤਿਆਰ ਦਾ ਉਸਦੀ।